بسم اللہ الرحمن الرحیم الحمدللہ رب العالمین الرحمن الرحیم مالک یوم الدین ایک نعبد و ایک نستعین اہدن الصراط المستقیم صراط الذین انعمت علیہم غیر المغضوب علیہم ولا الضالین بسم اللہ الرحمن الرحیم صلی علی محمد آل محمد واجل فرج آل محمد باواز برن صلوات دعائے وارث زمانہ تو رکھوے قبول فرما باوا جی دے خلوص سے تمام بارواں شہنشاہ اپنی بارگاہ میں قبول فرما مومن مومنات جو بیمار ہیں مالک شفا دے مرحومین دے اللہ پاک درجات بلند فرما بابا جی دے جملہ مرحومین دے ذکر حسین دے صدقے اللہ درجات بلند کر بابا نزاکت شاہ جی دے اللہ درجات بلند فرماوے صدقہ ہی ذکر حسین دے جتنے آئے ہو رسول دی دھی دا صدقہ تو سمس دے رہا ہو صلوات پڑھو میں ذکر پاک شروع کرا ہوا ہوں ولائی تقلید کرو صلوات پڑھو ارادہ ہائی بہن تھوڑے پڑھن دا جیڑا ذاکر اٹھا جائے لے دمائے ہوں سوا گھنٹہ باو جی پڑھا میں گھنٹہ پڑھ سا انشاءاللہ حسنین دا بابا دا یاری تیکو منے سی ہو جا دی ماں دا نکاح ٹھیک ہو سی شادی تھوڑا واقع کھولو لہوریو اسا مسکینہ نالی کوئی حل حل کرائے ٹھیک ہے نا بابا ہے بھائی مختار ساڑو دیکھیں اسا تیرے پرانے خدمتگار اسا اونگلے دے تیرے خدمتگار ہیں جنا چاچا سردار جیندہ یہ میں نا بابا جی رسول ادائے بندے دی عمر ہوئے دا ہزار سال کتنی عمر ہوئے دا ہزار زندگی دا کوئی حج قضا نہ ہوئے سجا بابا جی حج دے بندے ہر سال پیدل کو ہماری اجتنا سونا اللہ دی راہ دے وے صفت مرود درمیان مظلومیت دی حالت بنے مارا کعبے دی کاندھنال بنے سبت تھی بنے دفن بطول دا پیوا دا یاری دیکھو حق دا امام نہیں منے دا تا کتے تے اندی موت فرق کوئی نہیں سلوات سارے پڑھو گا بڑائی تکلیف کرو بیت یا ٹوپی علا تو ہاں قصیدہ قصیدہ پڑھ دیں بابا جو ماحولی ہو گئی ہیں سلوات کی پڑھ دیں بجڑا باندھا نہیں تھا تم پڑھ میں ہٹ دا آ سلوات سارے پڑھائے بھائی اٹھیا ہو بھائی بابا جی یہ دعا حسین دے سونے سونے نویں زاکر آئی ممبر بھرا پیئے
علینا ورشا دے رکھ جیڑا حسد ہے وہی تا حسدی بھائی جل دے کو جہنم دی بھائی جل مالک ارشا دے رنگ لا سلوات جی پڑھ دیو بابا خطبے خطبے ختم بابا محمد مصطفی صلی اللہ علیہ وآلہ وسلم اینت مراد میرا مرشد علی المرتضی پیشوا صلی اللہ نما الف لام میم محمد عین علی الف لام میم محمد عین الف فقید لال پیار میم دیکھاون رشتہ دار میم دیکھاون رشتہ دار الف کو میم عین پیار سوار
ਬਾਬਾ ਜਿਹੜਾ ਜੈਕਟ ਵਾਲਾ ਬੈਠਾ ਇਹਨੂੰ ਕਾਮਰਾਨ ਦੇ ਹਰ ਮਿਸਰੇ ਤੇ ਉੱਠੇ ਮੈਨੂੰ ਦੇਦਾ ਹੀ ਨਹੀਂ ਅਲਾ ਜਾਣੇ ਕੇ ਵਜ ਹੈ ਜੀ ਹਾਂ ਮਰਜ਼ੀ ਆ ਰਿਹਾ ਜੈਕਟ ਵਾਲਾ ਸਾਡਾ ਰਾਹ ਕਾਟਾ ਦਾਈ ਆਪੇ ਖੁਦਾ ਪੁੱਛਣੇ ਹੈ ਤੇਰੀ ਮੈਂ ਸਮਝ ਨਹੀਂ ਆਉਂਦੀ ਨੂਰ ਮਲੰਗ ਨਾ ਨਾ ਕੋਈ ਬਦ ਦੁਆ ਨਹੀਂ ਮਾਲਿਕ ਜ਼ਿੰਦਗੀ ਨਾਰਾਜ਼ ਕਰਨਾ ਮੇਰੇ ਲਈ ਨੂਰ ਮਲੰਗ ਦਾ ਆਵਾਜ਼ ਬਹਿਵੈਂਦੇ ਪਹਿਲੇ ਠੀਕ ਠਾਕ ਆਉਂਦੇ ਸਲਵਾਤ ਸਾਰੇ ਪੜ੍ਹਾਏ ਤਾਂ ਭਾਈ ਉੱਚੀ ਸਲਵਾਤ ਪੜੋ ਰਸਤਾ ਦਿਓ ਭਾਈ ਸਰਦਾਰ ਮੁਹੰਮਦ ਅਲੀ ਖਾਨ ਸਾਹਿਬ ਆਓ ਆਓ ਅੱਲਾਹੁ ਅਕਬਰ ਯਾ ਰਸੂਲ ਅੱਲਾਹ ਹੈਦਰੀ ਯਾ ਅਲੀ ਦਾ ਨਾਮ ਸਾਰਾ ਖਵੇ ਸਾਰਾ ਚਾਹੇ ਯਾ ਅਲੀ ਦਾ ਨਾਮ ਮਜਲਿਸ ਚ ਬੈਠੇ ਹੋਏ ਸੈਟਿੰਗ ਹੀ ਨਹੀਂ ਬਾਬਾ ਜੀ ਦਰਜਾਤ ਬੁਲੰਦ ਹੋਵੇ ਨਾ ਉਸਤਾਦ ਦੇ ਮੁਹਤਰਮ ਦੇ ਕਿਬਲਾ ਮੌਲਵੀ ਮੁਰੀਦ ਅੱਬਾਸ ਲੰਗਾ ਉਹ ਫਰਮੈਂਦਨ ਮੂਮਿਨ ਜੰਨਤ ਤੇਰਾ ਹੱਕ ਹੈ ਭਾਈ ਮੋਹਸਨ ਸ਼ਾਹ ਜੀ ਉਸਤਾਦ ਹੋਣੀ ਫਰਮੈਂਦਨ ਮੂਮਿਨ ਜੰਨਤ ਤੇਰਾ ਹੱਕ ਹੈ ਤੈਂ ਜੰਨਤ ਚ ਵੰਡਣਾ ਹੀ ਵੰਡਣਾ ਜਿਹੜਾ ਅੱਲਾਹ ਦੀ ਵਾਹਦਾਨੀਅਤ ਤੋਂ ਬਾਅਦ ਮੁਹੰਮਦ ਮੁਸਤਫਾ ਦੀ ਰਿਸਾਲਤ ਤੋਂ ਬਾਅਦ ਬਾਰਹਾ ਇਮਾਮਾਂ ਕੋ ਹੱਕ ਦਾ ਇਮਾਮ ਮੰਨਦਾ ਹੈ ਜੰਨਤ ਤੋਂ ਦਾ ਹੱਕ ਹੈ ਬੇਸ਼ੱਕ ਜੰਨਤ ਤੋਂ ਵੰਡਣਾ ਹੀ ਵੰਡਣਾ ਹੈ ਬੇਸ਼ੱਕ ਤੁਹਾਡੇ ਵਾਸਤੇ ਖੜਾ ਭਾਈ ਮੁਹੰਮਦ ਅਲੀ ਰਸਤਾ ਦਿਓ ਯਾਰ ਸਰਦਾਰ ਸਾਹਿਬ ਉਹ ਫਰਮਾਉਂਦੇ ਹਨ ਮਹਿਸ਼ਰ ਦੇ ਮੈਦਾਨ ਵਿੱਚ ਗਰਮੀ ਬਹੁ ਆਉਣੀ ਤੇ ਸਾਕੀ ਕੌਸਰ ਮੁਰਸ਼ਦ ਅਲੀ ਤੇ ਕੋ ਲੱਗਣੀ ਹੈ ਪਿਆਸ ਸਾਹਮਣੇ ਖੜਾ ਹੋਣਾ ਹੈ ਮੁਰਸ਼ਦ ਤੇ ਤੈ ਵੰਡਣਾ ਹੈ ਭਈ ਅਲੀ ਮੈਂ ਕੋ ਕੌਸਰ ਪਿਲਾ ਤੇ ਮੁਰਸ਼ਦ ਅਲੀ ਆਖੇ ਜੰਗ ਮਜਲਿਸ ਆਈ ਸਾਡੇ ਪੋਤਰੇ ਕੋਲ ਤੇਰਾ ਬਾਨੀ ਸ਼ਾਹ ਖੜਾ ਹੀ ਪੜਦਾ ਯਾ ਅਲੀ ਆਖਸੀ ਮੇਰਾ ਨਾਂ ਚਾਹੁੰਦੇ ਲੈ ਚੀਹ ਵਟੇਂਦਾ ਆਵੇਂ ਕਿਹੜੇ ਨੱਕ ਤੇ ਆਇਆ ਵਾ ਭਲਾ ਕੋਈ ਜਵਾਬ ਹੀ ਮੈਂ ਗਏ ਉਸ ਦਾ ਸਾਹਿਬ ਹੇ ਇਜਾਜ਼ਤ ਆਓ ਬਿਸਮੱਲਾ ਤੁਸਾਂ ਵੀ ਆਓ ਸਲਵਾਤ ਸਾਰੇ ਪੜੋ ਬਾਬਾ ਬਾਬਾ ਦੁਆ ਹੈ ਉੱਚੀ ਸਲਵਾਤ ਪੜ ਦਿਓ ਥੋੜਾ ਮੈਂ
پوچھ کے خبر دی پہچان کر دیے بند ہے تاری خط پتا نہیں
ਜਾਤ ਨੇ ਮੈਂ ਵਿਆਹਾਂ ਨਾਲ ਕੋਈ ਹੋ ਜਾਂ ਗੱਲਾਂ ਕਰੀਬਾ ਦੇ ਮਾਂ ਤੁਸਾਂ ਮਾਲਕੋ ਵਾਹੇ ਬਾਬਾ ਤੁਸਾਂ ਜਾਣੋ ਚੁੱਪ ਕਰ ਗਏ ਵੇ ਬਾਦਸ਼ਾਹ ਫਰਮਨ ਨਾਨਾ ਅੰਮਾ ਪ੍ਰਿਆ ਦੀ ਅਗਰ ਮੈਂ ਉੱਠ ਤੂੰ ਲਾਹ ਭਾਈ ਜੀ ਮੈਨੂੰ ਮਿੰਬਰ ਦੀ ਕਸਮ ਜਾਵੇ ਫੌਰਨ ਤੂੰ ਪਹਿਲੇ ਉੱਠ ਜੋ ਕੰਨ ਕੀਤੀ ਕੰਨ ਵਿੱਚੋਂ ਹੱਥ ਬਣ ਗਿਆ ਤੇ ਜਲਦੀ ਕਰ ਤਾਰ ਕਰਾ ਨਾ ਵੀ ਜੋ ਨਹੀਂ ਹੈ ਕੋਈ ਅਖਬਾਰ ਵੇਖੋ ਲੜਾ ਵੀ ਮਾਏ ਜਵਾਨੀ ਰਾਜ ਜਿਹੜਾ ਮੈਂ ਕੁਲਾਵੇ ਬੀਬੀਆ ਦੀ ਇੱਕੇ ਹੋਇਆ ਮੈਂ ਉਜੜ ਕੇ ਵੱਲ ਲਈ ਕਹਿੰਦੇ ਨਾਂ ਦੇ ਰੋ ਪਿਆ ਕਹਿੰਦੇ ਜਦੋਂ ਵਸਦੀਆਂ ਮੇਰੇ ਦਰ ਦਾ ਦਰਬਾਨ ਆਈ ਬਾਬਾ ਜੀ ਇਜਾਜ਼ਤ ਰਹੋ ਮੈਂ ਇੱਕ ਲਫ਼ਜ਼ ਵੀ ਆਖਾ ਖਾਓ ਸੀ ਅਲੀ ਦੀਦੀ ਦੇ ਨਾਂ ਦੇ ਰੋਬ ਨਾ ਦਿਖਾਈ ਟੁਰੋਣੀ ਮੈਂ ਸਿਖਾਇਆ ਜਵਾਨੀ ਹੋਈ ਬਾਈ ਜਵਾਨੀ ਹੋਈ ਸਾਇਦਾਂ ਕੋ ਮੁਖਾਂ ਡੇਵਣ ਵਾਲੇ ਲੋਕਾਂ ਯਕੀਨ ਕਰਾਏ ਜਾ ਫਿਰ ਕੋਈ ਨਿਰਵਾਹ ਨਹੀਂ ਕੀਤਾ ਸਹੀਆ ਦਾਦਾ ਉੱਠਦਾ ਬਾਂਹਦਾ ਸੋਟੀਆਂ ਦੇ ਸਹਾਰੇ ਟੁੰਦਾ ਕਬਰੇ ਅਬਾਸ ਦੇ ਬਾਬਾ ਕੁਆਂ ਦੀ ਆ ਕੇ ਬਹਿ ਗਈ ਏ ਕਬਰ ਕੁਹਾ ਲਾ ਲਾ ਕੇ ਤੇ ਤੇਰੀ ਸਰਹੱਦ ਤੇ ਇੱਕ ਕਾਫਲਾ ਆਇਆ ਏ ਕਹੇ ਮੁਲਕ ਦੀ ਕਾਇਦ ਗੁਜ਼ਾਰੇ ਇਹਨੂੰ ਸਰ ਜ਼ਖਮੀ ਮਸਤੂਰਾਂ ਨੇ